दोस्तों सत श्री अकाल सारियां नूं तुहाडा सारियां दा स्वागत है अपने YouTube चैनल पंजाब जीके ते। दोस्तों अज आपां अपने इस क्लास दे विच गल करांगे फिरोजपुर डिवीजन दे फिरोजपुर डिस्ट्रिक्ट दी गल करांगे। दोस्तों जिहड़ा अपना फिरोजपुर डिस्ट्रिक्ट दा नाम जिहड़ा फिरोजपुर है इहदा नाम फिरोज शाह तुगलक तों दे आधार ते रख्या गया है। ते दोस्तों फिरोज शाह तुगलक 14वीं शताब्दी के संस्थापक से जा और 14वीं सदी के समय दे विच सी। ते दोस्तों जेड़ा अपना फिरोजपुर जिला है इनू शहीदां दी धरती के नाम नाल जाणिया जांदा है। दोस्तों शहीदां दी धरती के नाम नाल इसलिए जाणिया जांदा है क्योंकि जदों अंग्रेजां ने शहीद भगत सिंह राजगुरु ते सुखदेव नूं शहीदी दे के उन्हां नूं फिरोजपुर दे विच ले आए सी ते इत्थे इन्हां दी समाधि हैगी शहीद भगत सिंह दी राजगुरु दी ते सुखदेव दी। ते नाले दोस्तों इत्थे हर साल एक मेला भी लगता है ते नाले लोकी इन्हां नूं श्रद्धांजलि दिंदे आ। तां हुण दोस्तों आपां गल करदे आ कि इहदी स्थापना कदों होई सी। तां दोस्तों जिहड़ा अपना फिरोजपुर जिला है इहदी स्थापना 1833 ईस्वी दे विच होई सी। ते दोस्तों मन्निया जांदा है कि जिहड़ा अपना फिरोजपुर जिला है बरतावनी जिहड़ा राज सी उहदा सब तों पुराना जिला है। ते दोस्तों आ जिला अमृतसर ते लुधियाणा तों वी पुराना है तुसीं जरूर याद रखियो। हुण दोस्तों आपां गल करदे आ कि जिहड़ा अपना फिरोजपुर जिला है इहदा कुल खेत्र किन्ना है। ते दोस्तों अपने फिरोजपुर जिले दा कुल खेत्र है 2190 किलोमीटर स्क्वेयर। दोस्तों तुसीं जरूर याद रखियो कि फिरोजपुर दा कुल खेत्र 2190 किलोमीटर स्क्वेयर है। इहनूं शहीदां दी धरती नाम नाल जाणिया जांदा है। ते आ जिहड़ा फिरोजपुर नां है आ फिरोज शाह तुगलक दे नाम दे आधार ते इहदा नाम फिरोजपुर रख्या गया है। ते इहदी स्थापना 1833 विच होई। ते जिहड़ा फिरोजपुर जिला है आ अमृतसर ते लुधियाणा तों वी पुराना है। हुण दोस्तों जिहड़ा आ नोट तुसीं जरूर याद रखियो कि जिहड़ा फिरोजपुर जिला है उह 10 दरवाजिआं दे अंदर स्थित है। उह 10 दरवाजे है अमृतसर गेट, हांसी गेट, मक्खू गेट, जीरा गेट, बगदादी गेट, मोरी गेट, दिल्ली गेट, मगजानी गेट, मुल्तानी गेट ते कसूरी गेट। दोस्तों जेड़ा अपना फिरोजपुर जिला है आ इन्हां 10 गेटां दे अंदर स्थित है। ते हुण आपां गल करदे आ दोस्तों 2011 दे जेड़े जनसंख्या सर्वेखण सी उहदे आंकड़िआं दे आधार ते जेड़ा अपना फिरोजपुर जिला है इहदे बारे गल करदे आ। तां दोस्तों 2011 दे अकॉर्डिंग फिरोजपुर दी कुल आबादी 2,29,076 सी ते जनसंख्या घनता 381 वर्ग किलोमीटर प्रति व्यक्ति है। लिंग अनुपात 893 है ते लोक साक्षरता दर 68.92% है। दोस्तों तुसीं जरूर याद रखियो 2011 दी जनसंख्या सर्वेखण दे आधार ते जिन्ने वी आंकड़े दित्ते, क्योंकि दोस्तों हुण 2021 दे विच जनसंख्या सर्वेखण होणा सी बट कोरोना दे कारण जिहड़ा लॉकडाउन लग्गिआ सी उहदे कारण जनसंख्या सर्वेखण नहीं होया। ਤਾਂ ਕਰਕੇ ਜਦੋਂ ਅੱਗੇ ਜਨਸੰਖਿਆ ਸਰਵੇਖਣ ਹੋਣ ਤੋਂ ਬਾਅਦ ਨਵੇਂ ਆਂਕੜੇ ਹੋਣਗੇ ਉਹਦੇ ਬਾਰੇ ਆਪਾਂ ਦੁਬਾਰਾ ਗੱਲ ਕਰਾਂਗੇ। ਬਟ ਜਿੰਨੇ ਤੱਕ ਅੱਗੇ ਜਨਸੰਖਿਆ ਸਰਵੇਖਣ ਹੋਣ ਕੇ ਆਂਕੜੇ ਨਹੀਂ ਆਉਂਦੇ ਉਨੇ ਤੱਕ ਤੁਸੀਂ 2011 ਦੇ ਆਂਕੜੇ ਯਾਦ ਰੱਖਣੇ ਹੈ, ਕਿਉਂਕਿ ਹੁਣ ਜਿਹੜੇ ਏਟ ਪ੍ਰੈਜੈਂਟ ਟਾਈਮ ਤੇ ਜਿੰਨੇ ਵੀ ਜੋਬ ਦੇ ਐਗਜ਼ਾਮ ਹੁੰਦੇ ਆ ਉਹਨਾਂ ਵਿੱਚ ਆਹੀ ਕੁਐਸਚਨ ਆਉਂਦੇ ਆ। 2011 ਦੇ ਜਿਹੜੇ ਜਨਸੰਖਿਆ ਸਰਵੇਖਣ ਦੇ ਆਂਕੜੇ ਉਹਨਾਂ ਦੇ ਆਧਾਰ ਤੇ ਪੁੱਛੇ ਜਾਂਦੇ ਆ। ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ ਭਾਸ਼ਾ ਦੀ, ਤਾਂ 2011 ਦੇ ਅਕੋਰਡਿੰਗ ਜਿਹੜਾ ਆਪਣਾ ਫਿਰੋਜ਼ਪੁਰ ਜ਼ਿਲ੍ਹਾ ਹੈ ਇਹਦੇ ਵਿੱਚ ਪੰਜਾਬੀ ਭਾਸ਼ੀ ਲੋਕ 92.11% ਹੈ, ਹਿੰਦੀ ਭਾਸ਼ੀ ਲੋਕ 6.41% ਹੈ ਤੇ ਹੋਰ ਜਿੰਨੇ ਵੀ ਹੈ ਹਿੰਦੀ ਪੰਜਾਬੀ ਨੂੰ ਛੱਡ ਕੇ ਉਹ ਹੈ 1.48%। ਦੋਸਤੋ ਹੁਣ ਆਪਾਂ ਧਰਮ ਦੀ ਗੱਲ ਕਰਦੇ ਹਾਂ ਕਿ ਜਿਹੜਾ ਆਪਣਾ ਫਿਰੋਜ਼ਪੁਰ ਜ਼ਿਲ੍ਹਾ ਹੈ ਇਹਦੇ ਵਿੱਚ ਕਿਹੜੇ ਕਿਹੜੇ ਧਰਮ ਦੇ ਤੇ ਕਿੰਨੀ ਕਿੰਨੀ ਆਬਾਦੀ ਹੈ। ਤਾਂ ਦੋਸਤੋ ਫਿਰੋਜ਼ਪੁਰ ਦੇ ਵਿੱਚ ਸਿੱਖ ਧਰਮ ਦੀ ਆਬਾਦੀ 68.59% ਹੈ, ਹਿੰਦੂ ਧਰਮ ਦੀ ਆਬਾਦੀ 8.83% ਹੈ ਤੇ ਈਸਾਈ ਧਰਮ ਦੀ ਆਬਾਦੀ 1.83% ਹੈ ਤੇ ਹੋਰ ਜਿੰਨੇ ਵੀ ਧਰਮ ਹੈ ਉਹਨਾਂ ਦੀ ਆਬਾਦੀ ਇਸ 0.37% ਹੈ।
इस्लाम धर्म की आबादी 0.38% है। दोस्तों इत्थे 2 जेड़ा अपना हिंदू धर्म है इत्थे 2 आऊगा। हिंदू धर्म की आबादी 28.83%। हुण दोस्तों आपां गल करदे आं तहसील दी कि जेड़ा अपना फिरोजपुर जिला है इहदे विच किन्नी तहसीलां हैं ते उह केड़ी-केड़ी तहसीलां हैं। तां दोस्तों हुण एट प्रेजेंट टाइम दे विच अपने जेड़ा फिरोजपुर जिला है इहदे विच 3 ही तहसीलां हैं, उह है फिरोजपुर, जीरा ते गुरु हर सराय। दोस्तों जदों पहला 2011 तो पहला इहदे विच जलालाबाद, फाजिलका ਤੇ ਅਬੋਰ ਇਹ ਫਿਰੋਜ਼ਪੁਰ ਦੀ ਤਹਿਸੀਲ ਹੁੰਦੀ ਸੀ ਜਾਂ ਫਿਰੋਜ਼ਪੁਰ ਦੇ ਭਾਗ ਹੁੰਦੇ ਸੀ। ਬਟ 2011 ਦੇ ਵਿੱਚ ਜਦੋਂ ਫਾਜ਼ਿਲਕਾ ਨੂੰ ਨਵਾਂ ਜ਼ਿਲ੍ਹਾ ਬਣਾ ਦਿੱਤਾ ਗਿਆ ਤਾਂ ਇਹ ਜਿਹੜੇ ਜਲਾਲਾਬਾਦ, ਫਾਜ਼ਿਲਕਾ, ਅਬੋਰ ਤਹਿਸੀਲਾਂ ਸੀ ਉਹ ਫਾਜ਼ਿਲਕਾ ਦੀ ਤਹਿਸੀਲਾਂ ਬਣਾ ਦਿੱਤੀ ਗਈ ਤੇ ਹੁਣ ਇਹ ਪ੍ਰੈਜੈਂਟ ਟਾਈਮ ਦੇ ਵਿੱਚ ਆਪਣਾ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਹੈ ਇਹਦੀ 3 ਹੀ ਤਹਿਸੀਲਾਂ ਹੈ, ਉਹ ਹੈ ਫਿਰੋਜ਼ਪੁਰ, ਜੀਰਾ, ਗੁਰੂ ਹਰ ਸਰਾਏ। ਤੇ ਦੋਸਤੋ 3-4 ਹੀ ਆਪਣੇ ਇਹਦੀ ਸਭ ਤਹਿਸੀਲਾਂ, ਉਹ ਹੈ ਮੱਖੂ, ਤਲਵੰਡੀ ਭਾਈ, ਮੰਦੋਟ, ਸੁਦਕੀਆ, 4 ਇਹਦੀ ਸਭ ਤਹਿਸੀਲਾਂ ਹੈ। ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ ਜੀਰਾ ਤਹਿਸੀਲ ਦੀ। ਤਾਂ ਦੋਸਤੋ ਜਿਹੜੀ ਜੀਰਾ ਤਹਿਸੀਲ ਹੈ ਇਹ ਇਹਦੇ ਵਿੱਚ 105 ਫੁੱਟ ਉੱਚੇ ਸੀ ਪਰਸੋਨਾਥ ਜੈਨ ਮੰਦਿਰ ਹੈ। ਤੁਸੀਂ ਜ਼ਰੂਰ ਯਾਦ ਰੱਖਿਓ ਕਿ 105 ਫੁੱਟ ਉੱਚਾ ਪਰਸੋਨਾਥ ਜੈਨ ਮੰਦਿਰ ਹੈ, ਇਹਦੇ ਲਈ ਆ ਪ੍ਰਸਿੱਧ ਹੈ। ਤੇ ਆ ਜਿਹੜਾ ਜੈਨ ਮੰਦਿਰ ਹੈ 1890 ਦੇ ਵਿੱਚ ਬਣਿਆ ਸੀ। ਤੇ ਦੋਸਤੋ ਜਿਹੜਾ ਜੈਨ ਮੰਦਿਰ ਹੈ ਇਹਦੀ ਕੰਧਾਂ ਤੇ ਚਿੱਤਰਕਲਾ ਹੈ, ਜਿਹੜੀ ਚਿੱਤਰਕਲਾ ਹੈ ਉਹ ਜੈਨ ਪੈਰੋਕਾਰਾਂ ਦੀ ਜੀਵਨ ਸ਼ੈਲੀ ਨੂੰ ਦਰਸਾਉਂਦੀ ਹੈ। ਜਾਂ ਜਿਹੜੀ ਇਹਨਾਂ ਦੇ ਜੈਨ ਮੰਦਿਰ ਦੀ ਜਿਹੜੀ ਉਹ ਕੰਧਾਂ ਤੇ ਚਿੱਤਰ ਬਣਾਏ ਹੋਏ ਆ ਉਹ ਜਿਹੜੇ ਪੈਰੋਕਾਰ ਸੀ ਉਹਨਾਂ ਦੇ ਜੀਵਨ ਸ਼ੈਲੀ ਨੂੰ ਦਰਸਾਉਂਦੀ ਹੈ। ਤੇ ਦੋਸਤੋ ਹੁਣ ਆਪਾਂ ਗੱਲ ਕਰਦੇ ਹਾਂ ਗੁਰੂ ਹਰ ਸਾਏ ਤਹਿਸੀਲ ਦੀ। ਤਾਂ ਦੋਸਤੋ ਜਿਹੜੀ ਗੁਰੂ ਹਰ ਸਾਏ ਤਹਿਸੀਲ ਹੈ ਇਹਨੂੰ 2011 ਦੇ ਵਿੱਚ ਫਿਰੋਜ਼ਪੁਰ ਦੀ 3 ਤਹਿਸੀਲ ਬਣਾਈ ਗਈ ਸੀ ਤੇ ਆ ਮਾਤਾ ਜੰਜੋਲ ਤੇ ਮਾਤਾ ਹੰਸਾਵਲੀ ਦੇ ਮੰਦਿਰ ਦੇ ਲਈ ਪ੍ਰਸਿੱਧ ਹੈ। ਤੁਸੀਂ ਜ਼ਰੂਰ ਯਾਦ ਰੱਖਿਓ ਕਿ ਗੁਰੂ ਹਰ ਸਾਏ ਤਹਿਸੀਲ 2011 ਦੇ ਵਿੱਚ ਨਵੀਂ ਬਣੀ ਸੀ ਤੇ ਫਿਰੋਜ਼ਪੁਰ ਦੀ 3 ਤਹਿਸੀਲ ਬਣੀ ਸੀ ਤੇ ਇਹਦੇ ਵਿੱਚ 2 ਮੰਦਿਰ ਹੈ, ਮਾਤਾ ਹਰਸਾਵਲੀ ਤੇ ਮਾਤਾ ਜੰਜੋਲ, ਇਹਨਾਂ 2 ਮੰਦਿਰਾਂ ਦੇ ਲਈ ਆ ਪ੍ਰਸਿੱਧ ਹੈ। ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਆਪਣਾ ਫਿਰੋਜ਼ਪੁਰ ਜ਼ਿਲ੍ਹਾ ਹੈ ਇਹਦੇ ਵਿੱਚ ਦੇਖਣ ਯੋਗ ਥਾਵਾਂ ਕਿਹੜੀ ਕਿਹੜੀ ਹੈ। ਤਾਂ ਦੋਸਤੋ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਦੇਖਣ ਯੋਗ ਥਾਵਾਂ ਹੈ ਐਂਗਲੋ ਸਿੱਖ ਵਾਰ ਮੈਮੋਰੀਅਲ, ਸਾਰਾਗੜੀ ਗੁਰਦੁਆਰਾ, ਬਾਰਕੀ ਮੈਮੋਰੀਅਲ, ਕੌਮੀ ਸ਼ਹੀਦੀ ਮੈਮੋਰੀਅਲ ਹੁਸੈਨੀ ਵਾਲਾ। ਆ 4 ਆਪਣੇ ਫਿਰੋਜ਼ਪੁਰ ਦੇ ਦੇਖਣ ਯੋਗ ਥਾਵਾਂ ਹੈ। ਤੇ ਦੋਸਤੋ ਹੁਣ ਦੱਸਣਾ ਬਣਦਾ ਹੈ ਕਿ ਜਿਹੜਾ ਆਪਣਾ ਫਿਰੋਜ਼ਪੁਰ ਹੈ ਇਹਦੀ ਕੁੱਲ ਇਹਦੇ ਗੁਆਂਢੀ ਡਿਸਟ੍ਰਿਕਟ ਕਿਹੜੇ ਕਿਹੜੇ ਹੈ। ਤਾਂ ਦੋਸਤੋ ਫਿਰੋਜ਼ਪੁਰ ਦੇ ਗੁਆਂਢੀ ਡਿਸਟ੍ਰਿਕਟ ਹੈ ਤਰਨ ਤਾਰਨ, ਕਪੂਰਥਲਾ, ਜਲੰਧਰ, ਮੋਗਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ। ਦੋਸਤੋ ਆ 7 ਫਿਰੋਜ਼ਪੁਰ ਦੇ ਗੁਆਂਢੀ ਡਿਸਟ੍ਰਿਕਟ ਹੈ ਤੇ 1 ਆ ਪਾਕਿਸਤਾਨ ਦੇ ਨਾਲ ਅੰਤਰਰਾਸ਼ਟਰੀ ਸਰਹੰਦ ਸਾਂਝਾ ਕਰਦਾ ਹੈ। ਦੋਸਤੋ 7 ਡਿਸਟ੍ਰਿਕਟ ਜਿਹੜੇ ਇਹਦੇ ਨਾਲ ਸਰਹੰਦ ਸਾਂਝਾ ਕਰਦੇ ਉਹ ਹੈ ਤਰਨ ਤਾਰਨ, ਕਪੂਰਥਲਾ, ਜਲੰਧਰ, ਮੋਗਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ। ਇਹਨਾਂ 7 ਦੀ ਇਹਦੇ ਨਾਲ ਸੀਮਾ ਲੱਗਦੀ ਹੈ ਜਾਂ ਆ 7 ਦੀ ਗੁਆਂਢੀ ਡਿਸਟ੍ਰਿਕਟ ਆ। ਹੁਣ ਦੋਸਤੋ ਆਪਾਂ ਇੱਕ ਵਾਰ ਦੁਬਾਰਾ ਰਿਵਾਈਜ਼ ਕਰਦੇ ਹਾਂ ਕਿ ਆਪਾਂ ਕੀ ਕੁਛ ਪੜ੍ਹਿਆ ਇਸ ਕਲਾਸ ਦੇ ਵਿੱਚ। ਤਾਂ ਦੋਸਤੋ ਜਿਹੜਾ ਆਪਣਾ ਫਿਰੋਜ਼ਪੁਰ ਜ਼ਿਲ੍ਹਾ ਹੈ ਇਹਦਾ ਨਾਂ ਫਿਰੋਜ਼ ਸ਼ਾਹ ਤੁਗਲਕ ਦੇ ਨਾਂ ਤੇ ਰੱਖਿਆ ਗਿਆ ਹੈ ਤੇ ਇਹਨੂੰ ਸ਼ਹੀਦਾਂ ਦੀ ਧਰਤੀ ਆਖਿਆ ਜਾਂਦਾ ਹੈ। ਦੋਸਤੋ ਇਹਦੀ ਸਥਾਪਨਾ 1833 ਦੇ ਵਿੱਚ ਹੋਈ ਸੀ। ਕੁੱਲ ਖੇਤਰ 2190 ਕਿਲੋਮੀਟਰ ਸਕੁਅਰ ਹੈ ਤੇ ਫਿਰੋਜ਼ਪੁਰ 10 ਦਰਵਾਜ਼ਿਆਂ ਦੇ ਅੰਦਰ ਸਥਿਤ ਹੈ। ਦੋਸਤੋ ਉਹ 10 ਦਰਵਾਜ਼ੇ ਅੰਮ੍ਰਿਤਸਰ ਗੇਟ, ਹਾਸੀ ਗੇਟ, ਮੱਖੂ ਗੇਟ, ਜੀਰਾ ਗੇਟ, ਬਗਦਾਦੀ ਗੇਟ, ਮੋਰੀ ਗੇਟ, ਦਿੱਲੀ ਗੇਟ,
ਮਰਜਾਨੀ ਗੇਟ, ਮੁਲਤਾਨੀ ਗੇਟ ਤੇ ਕਸੂਰੀ ਗੇਟ ਆ 10 ਗੇਟ ਹੈ ਜਿਹੜੇ ਜਿਨ੍ਹਾਂ ਦੇ ਅੰਦਰ ਫਿਰੋਜ਼ਪੁਰ ਸ਼ਹਿਰ ਵਸਿਆ ਹੋਇਆ। ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ 2011 ਦੇ ਜਨਸੰਖਿਆ ਦੇ ਆਧਾਰ ਤੇ ਅੰਕੜਿਆਂ ਦੀ, ਤਾਂ ਦੋਸਤੋ ਆਪਣੇ ਫਿਰੋਜ਼ਪੁਰ ਦੀ ਆਬਾਦੀ 2,29,076 ਹੈ, ਜਨਸੰਖਿਆ ਘਣਤਾ 381 ਹੈ, ਲਿੰਗ ਅਨੁਪਾਤ 893 ਹੈ, ਲੋਕ ਸਾਖਰਤਾ ਦਰ 68.92% ਹੈ। ਹੁਣ ਦੋਸਤੋ ਗੱਲ ਕਰਦੇ ਹਾਂ ਭਾਸ਼ਾ ਦੀ, ਤਾਂ ਦੋਸਤੋ ਫਿਰੋਜ਼ਪੁਰ ਦੇ ਵਿੱਚ ਪੰਜਾਬੀ ਭਾਸ਼ੀ ਲੋਕ 92.11%, ਹਿੰਦੀ ਭਾਸ਼ੀ ਲੋਕ 6.41% ਹੈ ਤੇ ਹੋਰ ਜਿੰਨੇ ਵੀ ਹੈ ਉਹ ਹੈ 1.48%। ਤੇ ਦੋਸਤੋ ਧਰਮ ਫਿਰੋਜ਼ਪੁਰ ਦੇ ਵਿੱਚ ਸਿੱਖ ਧਰਮ ਦੇ ਲੋਕ 68.59% ਹੈ, ਹਿੰਦੂ ਧਰਮ ਦੇ ਲੋਕ 28.83% ਹੈ ਤੇ ਈਸਾਈ ਧਰਮ ਦੇ ਲੋਕ 1.83% ਹੈ ਤੇ ਇਸਲਾਮ ਧਰਮ ਦੇ ਲੋਕ 0.38% ਹੈ ਤੇ ਹੋਰ ਜਿੰਨੇ ਵੀ ਧਰਮ ਹੋ 0.37%। ਦੋਸਤੋ ਆਪਣੇ ਫਿਰੋਜ਼ਪੁਰ ਦੀ 3 ਤਹਿਸੀਲਾਂ ਹੈ, ਫਿਰੋਜ਼ਪੁਰ, ਜੀਰਾ ਤੇ ਗੁਰੂ ਹਰਸਰਾਏ। 4 ਸਬ ਤਹਿਸੀਲਾਂ ਹੈ, ਮੱਖੂ, ਤਲਵੰਡੀ, ਭਾਈ, ਮਮਦੋਟ ਤੇ ਸੁਦਕੀ। ਦੋਸਤੋ ਦੇਖਣ ਯੋਗ ਥਾਵਾਂ ਹੈ ਐਂਗਲੋ ਸਿੱਖ ਵਾਰ ਮੈਮੋਰੀਅਲ, ਸਾਰਾਗੜੀ ਗੁਰਦੁਆਰਾ, ਬਾਰਕੀ ਮੈਮੋਰੀਅਲ, ਕੌਮੀ ਸ਼ਹੀਦੀ ਮੈਮੋਰੀਅਲ ਹੁਸੈਨੀ ਵਾਲਾ, ਤੇ ਆਪਣੇ ਜਿਹੜਾ ਫਿਰੋਜ਼ਪੁਰ ਹੈ ਇਹਦੇ 7 ਗੁਆਂਢੀ ਜ਼ਿਲ੍ਹੇ ਹੈ ਉਹ ਹੈ ਤਰਨ ਤਾਰਨ, ਕਪੂਰਥਲਾ, ਜਲੰਧਰ, ਮੋਗਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ। ਤੇ ਨਾਲੇ ਦੋਸਤੋ ਆਪਣਾ ਫਿਰੋਜ਼ਪੁਰ ਜ਼ਿਲ੍ਹਾ ਪਾਕਿਸਤਾਨ ਦੇ ਨਾਲ ਅੰਤਰਰਾਸ਼ਟਰੀ ਸਰਹੰਦ ਸਾਂਝਾ ਕਰਦਾ ਹੈ। ਜੇ ਕਿਸੇ ਮੇਰੇ ਭੈਣ ਭਰਾ ਨੂੰ ਕੁਛ ਸਮਝ ਨਾ ਆਇਆ ਹੋਵੇ ਤਾਂ ਉਹ ਕਮੈਂਟ ਕਰ ਦਿਓ, ਤੇ ਨਾਲੇ ਕਿਸੇ ਨੂੰ ਇਹਦੀ PDF ਚਾਹੀਦੀ ਹੈ ਤਾਂ ਉਹ ਵੀ ਕਮੈਂਟ ਕਰ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਵਧੀਆ ਤੋਂ ਵਧੀਆ ਨੋਟਸ ਪ੍ਰੋਵਾਈਡ ਕਰਾਉਣ ਦੀ ਤੇ ਵਧੀਆ ਤੋਂ ਵਧੀਆ ਤਰੀਕੇ ਨਾਲ ਸਮਝਾਉਣ ਦੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਮਿਲਦੇ ਹਾਂ ਆਪਣੀ ਨੈਕਸਟ ਕਲਾਸ ਦੇ ਵਿੱਚ।